हाँ जी हाइड्रोजन गैस के बुलबुले है दिख रहे हैं। हाँ जी। और ਜਦੋਂ ਇਹਦੇ ਕੋਲੇ ਆਪਾਂ ਮੱਚਦੀ ਹੋਈ ਤੀਲੀ ਲੈ ਕੇ ਜਾਂਦੇ ਆ ਤਾਂ ਇਹ ਪੌਪ ਸਾਊਂਡ ਦੇ ਰੂਪ ਦੇ ਵਿੱਚ ਮੱਚਦੀ ਹੈਗੀ ਹੈ। ਠੀਕ ਹੈ, ਜਿਹੜੀ ਗੈਸ ਨਿਕਲਦੀ ਉਹਨੂੰ ਅੱਗ ਲੱਗ ਜਾਂਦੀ ਹੈ, ਪਰ ਉਹ ਨਾਲ ਦੀ ਨਾਲ ਥੋੜੀ ਗੈਸ ਹੋਣ ਕਰਕੇ ਬੁਝ ਵੀ ਜਾਂਦੀ ਹੈ। ਠੀਕ ਹੈ, ਕਿਉਂਕਿ ਇੱਕ ਬੁਲਬੁਲਾ ਨਿਕਲਦਾ ਉਹਨੂੰ ਅੱਗ ਲੱਗ ਕੇ ਮੱਚ ਗਿਆ, ਉਹ ਨਾਲ ਦੀ ਨਾਲ ਬੁਝ ਗਿਆ। ਤਾਂ ਉਹ ਮੱਚਣ ਬੁਝਣ ਦੀ ਆਵਾਜ਼ ਜਿਹੜੀ ਹੈ ਉਹਨੂੰ ਪੌਪ ਸਾਊਂਡ ਕਹਿੰਦੇ ਆ। ਘਰਾਂ ਦੇ ਵਿੱਚ ਵੀ ਆਪਾਂ ਜਦੋਂ ਚੁੱਲ੍ਹਾ ਚਲਾਉਂਦੇ ਇੱਕਦਮ ਤਾਂ ਉਹ ਤੇਰਾ ਐਂ ਇੱਕਦਮ ਲਾਟ ਨਿਕਲਦੀ ਆ, ਫਿਰ ਉਹ ਆਰਾਮ ਨਾਲ ਮੱਚਣ ਲੱਗ ਜਾਂਦਾ। ਤਾਂ ਉਹੀ ਕਾਰਨ ਹੈ। पतला सल्फ्यूरिक एसिड लेता अभी जिंक के टूले लेते हैं। ये हाइड्रोजन गैस निकलती है, वो विकास नदी में साबन के घोल आती है। जी हाइड्रोजन गैस आ वो साबन के घोल घुलती नहीं तो बुलबुलियां के रूप में मुड़ती है। तो जो ये माचिस की तीली लेके जाने तो ये पॉपकॉर्न की आवाज़ करती है।